In a sad incident in Barnala, almost 100 acre of ripen wheat harvest got burnt, and out of which 50 acre has almost got destroyed. Administration have called the fire brigade to control the fire on the site. Shattered farmers demand compensation from Punjab government in order to cope up with their sudden and untimely loss. ਤੇ ਲਿਆ ਹੋਇਆ ਜੀ 9 ਕਿੱਲੇ ਵਾਹਣ ਕੀ ਗੱਲ ਹੋਈ ਹੈ ਜੀ? ਇਹ ਮਗਰੋਂ ਅੱਗ ਪਤਾ ਨਹੀਂ ਕਿਹੜੇ ਹਿਸਾਬ ਨਾਲ ਆਈ ਆ। ਮੈਂ ਤਾਂ ਟਰਾਲੀ ਲੈ ਕੇ ਵਗ ਗਿਆ ਸੀ, ਰੀਪਰ ਤੂੜੀ ਆਪਣਾ ਬਣਾਉਣ ਲੱਗਿਆ ਸੀ। ਆ ਕੇ 3 ਟਰਾਲੀਆਂ ਬਣਾਈਆਂ। ਤੇ ਕਿੰਨਾ ਨੁਕਸਾਨ ਹੋ ਗਿਆ? 6 ਕਿੱਲਿਆਂ ਦਾ 6.5 ਕਿੱਲਿਆਂ ਦਾ ਟਾਂਗਰ ਮੱਚ ਗਿਆ। ਤੇ ਟੋਟਲ ਕਿੰਨੀ ਜਗ੍ਹਾ? ਟੋਟਲ ਤਾਂ ਹੋਊਗੀ ਐ ਨਹੀਂ ਪਤਾ 100 ਕਿੱਲੇ ਤੋਂ ਵੀ ਵੱਧ ਹੋਵੇ। ਟਰੈਕਟਰਾਂ ਨਾਲ ਵਜਾਈ ਜੀ, ਬੰਦੇ ਆ ਗਏ ਸੀ, ਫਿਰ ਫਾਇਰ ਬ੍ਰਿਗੇਡ ਵੀ ਆ ਗਈ ਸੀ ਤੇ ਜਾਨੀ ਬੰਦੇ ਬਹੁਤ ਸਾਰਾ ਪਿੰਡ ਨਗਰ ਹੀ ਆ ਗਿਆ ਸੀ। ਦੋਨਾਂ ਪਿੰਡਾਂ ਦਾ ਜੀ ਇੱਥੇ ਇਕੱਠ ਹੀ ਬਹੁਤ ਸੀਗਾ। 100 ਕਿੱਲਾ ਸਮਝ ਲਾ ਗਾਹੜ ਦਾ ਜੀ, 50 ਕਿੱਲੇ ਕਣਕ ਦੇ ਜੀ। ਲੋਕਾਂ ਕੋਲੇ 60 ਹਜ਼ਾਰ ਰੁਪਏ ਨੂੰ ਠੇਕੇ ਤੇ ਜੀ। ਗਰੀਬ ਬੰਦੇ ਨੇ ਵਿਚਾਰੇ, ਕਿਸੇ ਕੋਲੇ ਆਪਦਾ ਕਿੱਲਾ, ਕਿਸੇ ਕੋਲੇ ਡੂਢ ਹੈ। ਇੰਨੇ ਕੁ ਵਾਹਣ ਵਾਲੇ ਬੰਦਿਆਂ ਦੀ ਕਣਕ ਮੱਚੀ ਹੈ ਜੀ। ਮੰਗ ਤਾਂ ਅਸੀਂ ਇਹੀ ਕਰਦੇ ਹਾਂ ਵੀ ਸਰਕਾਰ ਉਹਨਾਂ ਨੂੰ ਪੂਰੇ ਦਾ ਪੂਰਾ ਮੁਆਵਜ਼ਾ ਦੇਵੇ ਜੀ। ਇਹ ਨਹੀਂ ਜਿਵੇਂ ਹੁਣ ਕਣਕ ਉਹਦਾ ਨੁਕਸਾਨ 50,000 ਦਾ ਹੋਇਆ ਜੀ, 10,000 ਰੁਪਇਆ ਦੇ ਕੇ ਸਾਰਨਗੇ, ਉਹਦੇ ਨਾਲ ਫਿਰ ਗਰੀਬ ਦਾ ਵਿਚਾਰੇ ਦਾ ਕੀ ਹੋਊਗਾ। ਜਦੋਂ ਪਿੰਡ ਦੇ ਵਿੱਚ ਬੇਨਤੀ ਹੋਈ ਆ, ਅਸੀਂ ਇੱਥੇ ਭੱਜੇ ਆ। ਸਾਡੇ ਆਉਣ ਦੇ ਮੁਤਾਬਕ ਅੱਗ ਬਹੁਤ ਜ਼ਿਆਦਾ ਲੱਗੀ ਵੀ ਸੀ। 150 ਏਕੜ ਦੇ ਕਰੀਬ ਆ ਜਿਹੜੀ ਉਹ ਇੱਥੇ ਖੜੀ ਕਣਕ ਮੱਚ ਗਈ। 50 ਏਕੜ ਦਾ ਜ਼ਿਆਦਾਤਰ ਕਹਿੰਦਾ ਭਾਵ ਖੜੀ ਕਣਕ ਸੀ। 100 ਕਿੱਲਾ ਜਿਹੜਾ ਆਪਣਾ ਗਾਹੜ ਸੀਗਾ ਜੀ। ਕਹਿੰਦੇ ਆ ਵੀ ਨਾ ਵਾਲਾ ਜਿਹੜੇ ਵਿਚਾਰਾਂ ਦੀ ਕਣਕ ਮੱਚ ਗਈ ਉਹਨਾਂ ਨੂੰ ਮਿਲ ਜੇ। ਤੂੜੀ ਦੀ ਟਰਾਲੀ ਦਾ ਅਸੀਂ ਪਿੰਡ 'ਚ ਜਿਹੜੀ ਤੂੜੀ ਆ ਉਹ ਤਾਂ ਅਸੀਂ ਵੀ ਇਕੱਠੀ ਕਰ ਲਾਂਗੇ ਟਰਾਲੀ, ਪਰ ਜਿਹੜੇ ਲੋਕਾਂ ਦੀ ਵਿਚਾਰਾਂ ਦੀ ਕਣਕ ਮੱਚ ਗਈ, ਕਣਕ ਉਹਨਾਂ ਨੂੰ ਮਿਲਣੀ, ਜਿਹੜਾ ਮੁਆਵਜ਼ਾ ਦਾ ਪੂਰਾ ਮਿਲਣਾ ਚਾਹੀਦਾ। ਘੱਟ ਤੋਂ ਘੱਟ 60,000 ਰੁਪਇਆ ਉਹਨਾਂ ਨੇ ਜਿਹੜਾ ਠੇਕੇ ਦਾ ਕਿੱਲੇ ਦਾ ਭਰਿਆ ਜੀ। A report by Parveen Rishi from Barnala for Bright Punjab Express.